सारी दुनिया के सामने कह दिता कि सानू गुलाब मिलया नहीं अज तक किसी नड्डी तो। आ देखो तो गुलाब वर्गी नड्डी थोड़े सामने बैठी है, थानू गुलाब दे रही है, पर तुसी किद्दां रहोगे गुलाब? तुसी तो फोटो चो। काश शहरी मेरे सुपने च आते, सच्ची मेरे तो गुलाब ले लेंदे, पर किद्दां आंदे ना वो, की करा मैं? शौकने तेनू पता मैं गुलाब किसी नड्डी तो क्यों नहीं लिया? हाय क्यों? क्योंकि ये गुलाब मैं तेथों लेना सी। हाय ओए रब्बा, एक मिनट, तुसी सच? हाँ मैं ही। तुसी सच्ची मेरे सुपने जा? बिल्कुल। हाय ओए रब्बा, आज दा मतलब शौंकन दा सुपना ग्रैंड बन गया? बिल्कुल ग्रैंड बन गया, ते ग्रैंड इस करके बनया, नहीं मैं हुण नहीं दसना, ये मैं तेनू एंड च दसूंगा भी ये ग्रैंड क्यों बनया। सामने तारे लगे दिख दे। आहो अज तो सुपना भी मेरा सजिया, तारे तारे क्यों लाए उत्थों शहरी मान? ये मतलब बस ये मैं एंड ते दसूंगा। हाय पर शहरी मान मेरे सुपने च पसीना ही आई जांदा, मैनूं तो कितें चक्कर ही ना आ जाणा। ओ एक मिनट एक मिनट, ओ एक मिनट संभाल, अपने आप नूं इंटरव्यू भी करनी आ। पानी पीना। पानी दे दो, जल्दी पानी दे दो। थैंक यू वेरी मच। So finally, आज मेरे सुपने चाहिए नहीं जी, शेरी मान। Thank you जी सारे दा, love you जिन्होंने भी इन्ना प्यार देता हुण तक, ते अगे भी देंदे रहेंगे। देखो मैं पता कितनी खुश हाँ, पूछो क्यों? क्यों? इन्ना क्यूट मुंडा मेरे सुपने च आया है। क्यूट जी कुड़ी कहो ना नाल, क्यूट जी कुड़ी। Obviously क्योंकि नाल क्यूट जी कुड़ी भी बैठी है। ते फिर शौंकन दी रूह तो खुश होनी सी ना। अच्छा शेरी मान जी रुको, गल्ला बातें करन तो पहला थोड़े लिए मैं कुछ लिखे आया, स्पेशली कुछ लिखे आया। अच्छा कहो ना इरशाद। अच्छा इरशाद सुनो, क्यूट मुंडे तो तू खांदी रही पिज़्ज़ा नहीं। एदा भी करनी, वाह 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 वाह। क्यूट मुंडे तो तू खांदी रही पिज़्ज़ा नहीं, चंडीगढ़ वालिए तू लवा लिया वीजा नहीं। वाह वाह वाह, आ बनी है गल, हुन बनी ना। हां हुन लव यू आ मेरे होस्टल वाले यारा नु, तू shaadi.com उत्ते लब साडे वाले प्यारा नु। कदे नहीं लबने। नहीं लबने ना। नहीं। देख लो वधिया लिखा कि नहीं? बहुत वधिया, बहुत वेरी गुड। गाना तो सुना दो ना शौंकन नु। सानू गुलाब अज ताई मिलया ना कदे नड्डी तो, रब ने हुण तक दूर ही रखिया पैसा इश्क ते गड्डी तो, पर सानू गुलाब अज ताई मिलया ना कदे नड्डी तो। बहुत वधिया, बहुत वधिया। आज एक कारण होर हैगा कि तुसी मेरे सुपने चाहे, मैं थोड़े को सारे गीत सुने जो असी किन्ने सुनते होंगे सी, अज भी नवे ही है सारे। अजकल असी गाने बनाने हैं पता नंबर्स नू देख के, यार आ गाना ना डीजियां ते चलना चाहिए, यार आ गाना ना कनेडा अमरीका च चलूगा, यार टेरिटरीज नू देख के, नंबरां नू देख के, मौसमां नू देख के गाने। अगे यार हुण नवा साल आ रहा है, ठंड जी हो जानी है, चल हुण ऐ करदे एक ना तीन पैग वर्गा गाना बनाने। अजकल ऐ गाने बनते, उदों गाने ऐ नहीं सी बनते, उदों तां जो आ गया महफिल दे विच बैठण दे बस उही गाना बन गया। आए हाय चीजा कुछ पुछनिया ने थानू, डिपेंड करदा हुण तुसी केड़ी बात पाउण लगे। थानू पता लग गया मैं थानू बात पाउण लगी आ? ऑब्वियसली बात पावां बतोली पावां उही कर। हां मैं थानू ना बुझारता पुछूंगी कुछ। हां जी ठीक है, पहला तुसी कोशिश करो कि तुसी बुझ लो। ओके उस तो बाद थानू मैं थोड़े जे हिंट दूंगी जो तुसी लग गया कि नहीं मैं बुझ नहीं पांदा। नहीं हिंट पहला नहीं देई दे? नहीं मैं बाद च दूंगी। ओके फिर बुझण दा फायदा की जे हिंट बाद? चलो ठीक है, ए शौंकन दे सुपने च आए हो ना तुसी। ओके ओदा गिफ्ट भी हैगा बाद विच। अच्छा हां चलो पहली बुझारत। ओके जे लाल पत्थर नू नीले समुंदर दे विच सुट्टूंगे तां की होवेगा? गिल्ला हो जू पत्थर। की हो गया? हाँ गिल्ला तो हो ही जाएगा, उस तो अलावा भी कुछ होएगा। हरा हो जू? हरा क्यों होगा? लाल पत्थर नू नीले समुंदर विच सुट्टांगे तां की होवेगा? गिल्ला तो हो गया। हाँ हाँ उस तो अलावा की होंदा? ओ छल्ला पैदा होंगे। पत्थर डूब जाएगा। ओ अच्छा हाँ ठीक है, मेरे दिमाग च नहीं आई ये गल। पत्थर डूब जाएगा।
चलो अगली ओके। दो सिपाही लड़दे जान निम दे पत्ते चढ़दे जान, बस इन्नी है। दो सिपाही लड़दे जान टोका। हाँ आए हाय, ए मैं जदों लिखदी भी सी ना मैनूं पता लग गया सी तुसीं बुझ लैणी। हाँ ये तो ऐसी कहे जे काम कीते भी बहुत है। अगली, शहर 52 इक्को नाम विच्चे बादशाह विच्चे गुलाम। ताश। आ क्या बात है। अगली, ओ केड़ी चीज आ जिन्नू तुसी ब्रेकफास्ट तो पहले कदे नहीं कर सकदे। ब्रेकफास्ट तो पहला नहीं कर सकते। डिनर। वाह जी वाह, क्या बात है, सारी ही बोझ लिया दोक नु छड़ के ना। ਇਹਦੇ ਵਾਸਤੇ ਨਾਲ ਗਿਫਟ ਵੀ ਹੈਗਾ ਆ। ਜਿਹੜੇ ਜਿਹੜੀ ਮੈਂ ਨਹੀਂ ਬੁੱਝੀ ਨਾ ਪੱਥਰ ਵਾਲੀ, ਉਹ ਕੋਈ ਬਾਤ ਨਹੀਂ ਸੀ, ਉਹ ਐਵੇਂ ਬਸ ਬਿਨਾਂ ਉਹ ਸੋਚਿਆ। ਮੈਂ ਵੀ ਕਵੇਂ ਕੁਝ ਸੋਚਦੇ ਪਏ ਨਹੀਂ, ਤੁਸੀਂ ਕਿਹਾ ਵੀ ਹਾਂ ਜੀ ਉਹ ਗਿੱਲਾ ਹੋ ਜਾਂਦਾ, ਉਸ ਤੋਂ ਇਲਾਵਾ ਤਾਂ ਉਹ ਡੁੱਬਦਾ ਹੀ ਹੈ ਨਾ। ਹਾਂ ਚਲੋ ਇਹ ਵੀ ਠੀਕ ਹੈ। ਇਹ ਅੱਜ ਸਪੈਸ਼ਲ ਹੈ, ਸਾਰਿਆਂ ਨੂੰ ਪਤਾ ਹੈ ਕਿ ਮੈਂ ਸਿਰਫ ਗੁੜ ਦਿੰਨੀ ਹੁੰਨੀ ਆ, ਪਰ ਅੱਜ ਗੁੜ ਦੇ ਨਾਲ ਗੁਲਾਬ ਵੀ ਤੁਹਾਨੂੰ ਦਿੱਤਾ। ਅੱਛਾ ਗੁੜ ਵੀ ਹੈ, ਵਾਹ, ਦੋਨੋਂ ਚੀਜ਼ਾਂ ਨੇ ਗਿਫਟ ਸ਼ੌਪ। ਚਲੋ ਇਹ ਬ੍ਰੇਕਫਾਸਟ ਤੋਂ ਬਾਅਦ ਖਾਵਾਂਗੇ, ਡਿਨਰ ਤੋਂ ਬਾਅਦ ਵੀ ਖਾ ਸਕਦੇ ਆ ਤੁਸੀਂ। ਅਸੀਂ ਮੁੱਕਣ ਨਹੀਂ ਉਦੋਂ ਤੱਕ, ਮਤਲਬ ਮਕਾ ਦੇਣਾ ਡਿਨਰ ਤੋਂ ਪਹਿਲਾਂ। ਚਲੋ ਠੀਕ ਆ, ਬੁਝਾਰਤਾਂ ਹੋ ਗਈਆਂ ਸਾਡੀਆਂ ਖਤਮ ਜੀ। ਹੁਣ ਆਪਾਂ ਖੇਡਾਂਗੇ ਆਪਣੀਆਂ ਗੇਮਸ, ਖੇਡਾਂ। ਛੋਟੇ ਹੁੰਦੇ ਦੱਸੋ ਪਹਿਲਾਂ ਕਿਹੜੀਆਂ ਖੇਡਦੇ ਹੁੰਦੇ ਸੀ, ਜਿਹੜਾ ਤੁਹਾਡਾ ਅੱਜ ਵੀ ਜੀ ਕਰਦਾ ਯਾਰ ਆਹ ਤਾਂ ਮੈਂ ਖੇਡਣੀ ਆ। ਬੰਟੇ, ਆਪਣਾ 12 ਡੀਟੀ ਤੇ ਕ੍ਰਿਕਟ, ਇਹੋ ਜਿਹੀਆਂ ਖੇਡਦੇ ਹੁੰਦੇ ਆਪਾਂ। ਪਰ ਇੱਦਾਂ ਦੀ ਤਾਂ ਨਹੀਂ ਖੇਡ ਸਕਦੇ, ਪਰ ਵੈਸੇ ਸਾਡੀਆਂ ਕੁਝ ਗੇਮਸ ਹੈਗੀਆਂ ਨੇ। You guys have video game? Ah, no! ਅੱਜ ਕੱਲ ਤਾਂ ਅਸੀਂ ਉਹੀ ਖੇਡਦੇ ਹਾਂ ਕਿਉਂਕਿ ਬਾਹਰ ਤਾਂ ਜਾ ਨਹੀਂ ਸਕਦੇ। ਨਹੀਂ ਨਹੀਂ, ਉਸ ਤੋਂ ਇਲਾਵਾ ਵੀ ਆਪਾਂ ਬੈਠ ਕੇ ਗੇਮ ਸਾਡੀਆਂ ਕੁਝ ਹੈਗੀਆਂ ਨੇ। ਓਕੇ, ਖੇਡੀਏ ਆਪਾਂ ਫਿਰ। ਚਲੋ ਚਲੋ, ਇਹ ਹੈਗਾ ਜੀ ਸਾਡਾ ਪਿਟਾਰਾ, ਠੀਕ ਹੈ। ਇਹਦੇ ਵਿੱਚ ਅਸੀਂ ਕੁਝ ਚੀਜ਼ਾਂ ਪਾਈਆਂ ਨੇ, ਮੈਂ ਖੋਲੂੰਗੀ, ਤੁਸੀਂ ਅੱਖਾਂ ਬੰਦ ਕਰਕੇ ਕੋਈ ਵੀ ਚੀਜ਼ ਕੱਢਣੀ ਆ, ਫਿਰ ਅੱਖਾਂ ਖੋਲ ਲੈਣੀਆਂ ਨੇ। ਅੱਛਾ, ਜੋ ਤੁਸੀਂ ਸੋਚ ਰਹੇ ਸੋ ਨਹੀਂ ਆ, ਮੈਨੂੰ ਲੱਗਿਆ ਵੀ ਪੁੱਜਣੀ ਆ। ਪੁੱਜਣੀ ਆ, ਨਹੀਂ। ਓਕੇ, ਅੱਖਾਂ ਖੋਲ ਲੈਣੀਆਂ ਨੇ, ਫਿਰ ਉਹ ਚੀਜ਼ ਨੂੰ ਦੇਖ ਕੇ ਸਭ ਤੋਂ ਪਹਿਲਾਂ ਤੁਹਾਡੇ ਦਿਮਾਗ ਦੇ ਵਿੱਚ ਕੀ ਚੀਜ਼ ਆ ਰਹੀ ਆ। ਚਲੋ ਜੀ, ਚਲੋ। ਫੋਟੋ ਲੱਗਦੀ ਆ ਤਾਂ ਕੋਈ? ਹਾਂਜੀ, ਦੇਖੋ ਲੋ ਅੱਖਾਂ ਦਿਖਾ ਦੋ, ਦਿਖਾ ਦੋ ਸਾਰਿਆਂ ਨੂੰ। ਇਹ ਹੈ ਜੀ ਕਮਲ ਢਿੱਲੋਂ। ਹਾਂਜੀ, ਆਪਣਾ ਭਰਾ ਵੀ ਹੈ ਛੋਟਾ ਤੇ ਮੈਨੇਜਰ ਵੀ ਹੈ, ਪਰ ਮੈਨੇਜਰਾਂ ਵਾਲੀ ਇਹ 'ਚ ਕੋਈ ਗੱਲ ਨਹੀਂ, ਕਿਸੇ ਵੀ ਤਰੀਕੇ ਦੀ ਮੈਨੇਜਰ ਪੁਣਾ ਇਹਦੇ 'ਚ ਹੈ ਨੀਗਾ। ਮਤਲਬ ਮੈਨੂੰ ਅੱਜ ਤੱਕ ਜਿੰਨੇ ਬੰਦੇ ਮੈਨੂੰ ਚੱਕਰਦੇ ਆ ਪ੍ਰੋਫੈਸ਼ਨਲ, ਉਹ ਇਹੀ ਕਹਿੰਦੇ ਵੀ ਯਾਰ ਤੂੰ ਤਾਂ ਫੋਨ ਚੱਕ ਲੈਣਾ, ਤੇਰਾ ਮੈਨੇਜਰ ਨਹੀਂ ਚੱਕਦਾ। ਸੋ ਇਸ ਕਰਕੇ ਦੇਖੋ ਜੀ, ਹੁਣ ਮੈਂ ਟੀਵੀ 'ਤੇ ਬਹਿ ਕੇ ਕਹਿਤਾ, ਜਿਹੜੇ ਜਿਹੜੇ ਬੰਦੇ ਕਹਿੰਦੇ ਆ ਵੀ ਫੋਨ ਤੁਸੀਂ ਚੱਕਦੇ ਨੀ, ਆਹ ਬੰਦਾ ਬੰਦਾ ਹੈ, ਉਹਨਾਂ ਨੂੰ ਫੜ ਲਈ ਉਹ ਜਿੱਦੇ ਕਿਤੇ ਮਿਲੇ। ਹਾਂ, ਤੇ ਦੂਜੀ ਗੱਲ ਇਹ ਵੀ ਹੈ ਵੀ ਜੇ ਇਹਨੇ ਮੈਨੂੰ 9 ਵਜੇ ਦਾ ਟਾਈਮ ਦਿੱਤਾ ਹੋਵੇ, ਮੈਂ 9 ਵਜੇ ਪੂਰੇ ਘਰੇ ਹੋਊਂਗਾ, ਉਹਦਾ ਮਤਲਬ ਇਹ ਹੈ ਵੀ ਇਹ 11 ਵਜੇ ਤੋਂ ਪਹਿਲਾਂ ਨਹੀਂ ਆਉਂਦਾ ਹੈ। ਸੋ ਇਸ ਕਰਕੇ ਇਹਨੂੰ 9 ਵਜੇ ਦੀ ਬਜਾਏ 7 ਵਜੇ ਦਾ ਟਾਈਮ ਦੇਣਾ ਪੈਂਦਾ, ਫਿਰ ਇਹ 9 ਵਜੇ ਪਹੁੰਚਦਾ। ਓ ਮਾਈ ਗੋਡ। ਪਰ ਚਲੋ, ਬੰਦਾ ਸਾਡਾ ਘਰ ਦਾ ਹੈ, ਇਸ ਕਰਕੇ ਚਲੋ ਛੱਡੋ, ਬੰਦਾ ਸਾਡਾ ਸਹੀ ਆ ਵੈਸੇ। ਹਾਂ ਨਹੀਂ, ਅਸੀਂ ਇਕੱਠਿਆਂ ਨੇ ਐਕਚੁਅਲੀ ਬਹੁਤ ਸਟਰਗਲ ਕੀਤੀ ਹੈ ਇਕੱਠੇ, ਅਸੀਂ ਕਾਲ ਸੈਂਟਰਾਂ 'ਚ ਵੀ ਬੜੇ ਜੌਬਾਂ ਵੀ ਬਹੁਤ ਕੀਤੀਆਂ, ਧੱਕੇ ਵੀ ਖਾਧੇ ਰੱਖਦਾ ਸਾਰੇ ਦੇਖੋ, ਮੈਂ ਵੈਸੇ ਦੱਸ ਵੀ ਦਿੱਤਾ ਆ ਬੰਦਾ ਰਿਸਪੋਂਸੀਬਲ। ਵਾਹ ਕਿਆ ਹਾਸਾ ਆ, ਨਾ ਫੋਨ ਚੁੱਕਣ ਤੋਂ ਬਾਅਦ ਪਹਿਲਾਂ ਵੀ ਇਹੀ ਹੋਣਾ ਜਦੋਂ ਦੇਖਦਾ ਹੋਣਾ। ਚਲੋ ਜੀ ਅੱਗੇ ਕਰੀਏ, ਚਲੋ ਐਵੇਂ ਕਿਤੇ ਜ਼ਿਆਦਾ ਇਹਨਾਂ ਨੂੰ। ਹਾਂਜੀ, ਅੱਛਾ ਮੰਜੀ। ਹਾਂਜੀ, ਇਹਦੀਆਂ ਵੀ ਬਹੁਤ ਯਾਦਾਂ ਨੇ, ਜਦੋਂ ਮੈਂ ਪਿੰਡ ਰਹਿੰਦਾ ਹੁੰਦਾ ਸੀ, ਤੇ ਪਿੰਡ ਕੀ ਹੁੰਦਾ ਹੈ ਵੀ ਵਿਹੜੇ 'ਚ ਤੁਹਾਨੂੰ ਰੋਜ਼ ਆਪਦਾ ਬੈੱਡ ਤਿਆਰ ਕਰਨਾ ਪੈਂਦਾ, ਮੰਜੀ ਤੋਂ ਪਹਿਲਾਂ ਮੰਜੀ ਲੈ ਕੇ ਆਓ, ਫਿਰ ਉਹਦੇ ਬਿਸਤਰਾ ਵਿਛਾਓ, ਫਿਰ ਚਾਦਰ ਵਿਛਾਓ, ਫਿਰ ਸਰਾਣਾ, ਹੈ ਨਾ। ਅਤੇ ਮੇਰੀ ਯਾਦ ਇਹ ਹੈ ਵੀ ਗਰਮੀਆਂ ਦੇ ਵਿੱਚ ਮੈਂ ਨਾਨਕੇ ਰਹਿੰਦਾ ਹੁੰਦਾ ਸੀ, ਬਹੁਤ ਵੱਡਾ ਪਰਿਵਾਰ ਸੀਗਾ, ਅਤੇ ਪਤਾ ਲੜਾਈ ਕੀ ਹੁੰਦੀ ਸੀ, ਕੂਲਰ ਦੇ ਮੂਹਰੇ ਜਿਹਨੇ ਮੰਜੀ ਡਾਹ ਲਈ ਬਸ ਫਿਰ ਉਹਦੀ ਥਾਂ, ਤਾਂ ਸਾਡੀ ਲੜਾਈ ਇਹੀ ਰਹਿੰਦੀ ਸੀ। ਮੈਂ ਤਾਂ ਦੁਪਹਿਰੇ 5 ਵਜੇ 3 ਵਜੇ ਜਾ ਕੇ ਉੱਤੇ ਕੂਲਰ ਮੂਹਰੇ ਮੰਜੀ ਡਾਹ ਕੇ, ਹੈ ਨਾ। ਕਈ ਕਈ ਵਾਰੀ ਤਾਂ ਐਂ ਹੁੰਦਾ ਸੀ
ਵੀ ਸਾਰੇ ਘਰੇ ਹੁੰਦੇ ਸੀ ਦੁਪਹਿਰੇ 5 ਵਜੇ ਜਾ ਕੇ ਗਰਮੀ ਚ ਮੰਜੀ ਤੇ ਬਹਿ ਜਾਣਾ ਵੀ ਆਪਣੀ ਥਾਂ ਹੈ। ਸੋ ਇਹ ਜੀਆਂ ਬਹੁਤ ਮਤਲਬ ਤੁਸੀਂ ਹੁਣ ਦੇਖ ਹੀ ਸਕਦੇ ਹੋ ਵੀ ਮੇਰੀ ਜ਼ਿੰਦਗੀ ਚ ਸੀਰੀਅਸ ਤਾਂ ਬਸ ਗਾਣੇ ਹੀ ਨੇ। ਅੱਛਾ ਬਲਬ ਵੀ ਲੱਗੇ ਮੈਨੂੰ ਜਾਗਦੇ ਵੀ ਇਹ ਓ ਮਾਈ ਗੋਡ ਇਹਦਾ ਇਹਦੇ ਵਿੱਚ ਤਾਂ ਉਹ ਵੀ ਹੈ ਆਪਣਾ ਮਤਲਬ ਇਹਦਾ ਇਹਦਾ ਸੁੱਚ ਕਿੱਥੇ ਲੱਗਦਾ ਕਮਾਲ ਆ ਯਾਰ ਵਧੀਆ ਕਿ ਨਹੀਂ ਲਾ ਕੇ ਦਿਖਾਓ ਤਾਂ ਮਾੜਾ ਜਿਹਾ ਨਹੀਂ ਮੈਂ ਲਾ ਤਾਂ ਲੈਂਦਾ ਪਰ ਇਹਦਾ ਮੈਨੂੰ ਪਹਿਲਾਂ ਸੁੱਚ ਦੱਸੋ ਇਹ ਸੁੱਚ ਕਿੱਥੇ ਲੱਗਦਾ ਸੁੱਚ ਦੱਸੋ। ਅੱਛਾ ਸੇਰੇ ਦੀ ਕਹਾਣੀ ਜਿਹੜੀ ਉਹ ਵੀ ਜਿਹੜੀ ਹੁਣ ਅਗਲੀ ਆਉਣ ਵਾਲੀ ਫਿਲਮ ਹੈ ਮੈਰਿਜ ਪੈਲਸ ਉਹਦੇ ਵਿੱਚ ਇਹਦਾ ਵੀ ਬਹੁਤ ਰੋਲ ਹੈ ਸੇਰੇ ਦਾ। ਸੋ ਜਦੋਂ ਫਿਲਮ ਆਊਗੀ ਉਦੋਂ ਤੁਸੀਂ ਦੇਖ ਲਿਓ ਆਪੇ ਅਤੇ ਫਿਰ ਮੈਨੂੰ ਦੱਸਿਓ ਪਰ ਇਹਦਾ ਉਹ ਜਾਣੀ ਫਿਲਮ 'ਚ ਬਹੁਤ ਵੱਡਾ ਰੋਲ ਹੈ। ਲਓ ਜੀ ਅਦਬ ਨਾਲ ਬਿਲਕੁਲ ਅਦਬ ਨਾਲ ਇੱਦਾਂ ਕਰਕੇ ਰੱਖਣੀ ਉਹ ਕਮਲ ਜੀ ਦੇ ਸਹਿਰਾ ਲਾ ਦਿੰਦੇ। ਹਾਂਜੀ ਸਾਡੀ ਪਿਟਾਰਾ ਵਾਲੀ ਗੇਮ ਸ਼ੈਰੀ ਜੀ ਨੇ ਇੰਨੀ ਸੋਹਣੀ ਖੇਡੀ ਕਿ ਅੱਜ ਤੱਕ ਕਿਸੇ ਨੇ ਨਹੀਂ ਖੇਡੀ। ਇਸ ਖੁਸ਼ੀ ਦੇ ਵਿੱਚ ਦੇਖੋ ਬਾਕੀ ਦਾ ਗੁੜ ਹੌਲੀ ਹੌਲੀ ਟਰਾਲੀ ਮੰਗਾ ਲਿਓ ਥੱਲੇ। ਥੈਂਕ ਯੂ ਜੀ ਥੈਂਕ ਯੂ ਵੈਰੀ ਮੱਚ ਥੈਂਕ ਯੂ ਸੋ ਮੱਚ। ਤੇ ਹੁਣ ਨਾ ਆਪਾਂ ਨਾ ਹੈਸ਼ਟੈਗ ਬ੍ਰੇਕ ਲੈਣੀ ਹੈ। ਅੱਛਾ ਨਹੀਂ ਸੁਣ ਹੈਸ਼ਟੈਗ ਵਾਲੀ ਬਸ ਇਦਾਂ ਹੀ ਤੁਸੀਂ ਗਾਓਗੇ ਇਦਾਂ ਕਰੋ ਆਹ ਆਵਲੇ ਹੱਥ ਨਾ ਕਰੋ। ਅੱਛਾ ਨਹੀਂ ਮੇਰੇ ਨਾ ਹੈਸ਼ਟੈਗ ਬਣਾਓਗੇ ਨਾ ਇਹ ਇਦਾਂ ਕਰੋ। ਅੱਛਾ ਇਦਾਂ ਨਹੀਂ ਹੈਸ਼ਟੈਗ ਬਣਾਉਣਾ ਓਕੇ ਇਦਾਂ ਹੁਣ ਗਾਣਾ ਗਾਓ। ਨੀ ਸੁਣ ਹੈਸ਼ ਟੈਗਾਂ ਵਾਲੀਏ ਸਾਡੇ ਦਿਲ ਤੇ ਪ੍ਰਾਈਸਲੈਸ ਟੈਗ ਨੀ ਨੀ ਸੁਣ ਹੈਸ਼ ਟੈਗਾਂ ਵਾਲੀਏ ਮਿਲਦੇ ਇੱਕ ਛੋਟੇ ਜਿਹੇ ਹੈਸ਼ਟੈਗ ਬ੍ਰੇਕ ਤੋਂ ਬਾਅਦ। ਹੈਸ਼ਟੈਗ ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ ਤੇ ਹੈਸ਼ਟੈਗ ਬ੍ਰੇਕ ਤੋਂ ਬਾਅਦ ਸ਼ੈਰੀ ਜੀ ਤੁਹਾਡਾ ਵੀ ਸਵਾਗਤ ਹੈ। ਥੈਂਕ ਯੂ ਥੈਂਕ ਯੂ। ਆਪਾਂ ਨਾ ਹੁਣ ਨਾ ਕੈਰਮ ਬੋਰਡ ਖੇਡਾਂਗੇ। ਤੁਹਾਨੂੰ ਪਤਾ ਨਹੀਂ ਕੈਰਮ ਬੋਰਡ ਖੇਡਦੇ ਜਾਂ ਕਿ ਮਰਦ ਖੇਡਦਾ ਖਤਰਿਆਂ ਨਹੀਂ ਮੈਨੂੰ ਪਤਾ ਆ ਮਰਦ ਖਤਰਿਆਂ ਨਾਲ ਖੇਡਦੇ ਪਰ ਹੁਣ ਸ਼ੌਂਕਨ ਵਿਚਾਰੀ ਕਿੱਥੇ ਖਤਰਿਆਂ ਨਾਲ ਖੇਡਦੀ ਫਿਰੂਗੀ ਫਿਰ ਤੁਸੀਂ ਮੇਰੇ ਕਰਕੇ ਦਿਨੇ ਸੁਪਨੇ 'ਚ ਤਾਂ ਕੁਛ ਵੀ ਹੋ ਸਕਦਾ ਉਹ ਵੀ ਸ਼ੌਂਕਨ ਦੇ ਫਿਰ ਤੁਸੀਂ ਮੇਰੇ ਕਰਕੇ ਕੈਰਮ ਬੋਰਡ ਨਹੀਂ ਖੇਡ ਸਕਦੇ। ਚੱਲ ਫਿਰ ਜੇ ਤੂੰ ਖਤਰਿਆਂ ਨਾਲ ਨਹੀਂ ਖੇਡ ਸਕਦੀ ਫਿਰ ਮੈਨੂੰ ਕੈਰਮ ਬੋਰਡ ਖੇਡਣਾ ਹੀ ਪੈਣਾ ਬਸ ਗੀਟੀ ਨਾ ਪੈਣ ਦੇ ਪੁਆਇੰਟ ਨੇ ਕੋਈ ਨਹੀਂ ਤੁਹਾਨੂੰ ਉਹ ਵੀ ਪੁਆਇੰਟ ਆ ਗੀਟੀ ਪੈਣ ਦੇ ਵੀ ਪੁਆਇੰਟ ਆ ਨਾ ਪੈਣ ਦੇ ਵੀ ਪੁਆਇੰਟ ਆ। ਦੇਖੋ ਆਪਾਂ ਸਿਰਫ ਰੱਖੀ ਆ ਇੱਕ ਰਾਣੀ ਤਿੰਨ ਵਾਰੀਆਂ ਸਾਡੀਆਂ ਤਿੰਨ ਵਾਰੀਆਂ ਮੇਰੀਆਂ ਜਿਹੜਾ ਰਾਣੀ ਲੈ ਗਿਆ ਉਹ ਤਾਂ ਲੈ ਹੀ ਗਿਆ ਫਿਰ ਚਲੋ ਮੈਂ ਤਾਂ ਵੈਸੇ ਵੀ ਲੈਣੀ ਐਂਡ 'ਚ ਦੱਸੂਗਾ। ਚਲੋ ਜੀ ਪਹਿਲਾਂ ਤੁਸੀਂ ਖੇਡੋ। ਕਿੰਨੇ ਤਿੰਨ ਪਾਉਣੇ ਤਿੰਨ ਵਾਰੀ ਤਿੰਨ ਵਾਰੀਆਂ ਨੇ ਤਿੰਨ ਵਾਰੀ ਨਹੀਂ ਨਹੀਂ ਪਾਉਣੀ ਨਹੀਂ ਪਾਣੀ ਮੈਂ ਉਹ ਵੀ ਮਾਰ ਦਿੰਦਾ ਬਸ ਪੈ ਚੱਲੀ ਸੀ ਪੈ ਚੱਲੀ ਸੀ ਸ਼ੁਕਰ ਪੈ ਜਾਣੀ ਸੀ। ਚਲੋ ਇਹਦਾ ਨਹੀਂ ਇਹਦਾ ਨਹੀਂ ਇਹਦਾ ਨਹੀਂ ਖੇਡਣਾ ਇਹਦਾ ਕੀ ਹੈ ਹੁਣ ਇੱਕ ਗੁੜ ਵਾਪਸ ਲੈ ਲਓਗੇ ਪਹਿਲੀ ਇਹਦਾ ਇਹ ਆ ਕਿ ਹੁਣ ਤੁਸੀਂ ਮੈਨੂੰ ਫਿਲਮ ਚ ਲਾਉਂਗੇ ਅੰਗਲੀ ਚ ਠੀਕ ਹੈ ਠੀਕ ਹੈ ਓਏ ਹੋਏ ਵਾ ਲਾਸਟ ਵਾਰੀ ਹੈ ਤੁਹਾਡੀ ਹੁਣ ਹਾਂ ਨਹੀਂ ਆਉਣੀ ਮੇਰੇ ਕੋ ਖਤਰਿਆਂ ਵਾਲਾ ਕੰਮ ਦੱਸੋ ਖਤਰਿਆਂ ਵਾਲਾ ਇਹ ਨਹੀਂ ਆਉਂਦਾ। ਚਲੋ ਛੱਡੋ ਕੈਰਮ ਬੋਰਡ ਦੀ ਰਾਣੀ ਕਿਸੇ ਕੋਲ ਨਹੀਂ ਗਈ ਅੱਜ ਫੁੱਲ ਵੀ ਤੁਹਾਨੂੰ ਇੰਨੇ ਕੁ ਗੁਲਾਬ ਦੇ ਦੇ ਦੇਣੇ ਨਾ ਮੈਂ ਵੀ ਗਲਕੰਦ ਬਣ ਜੇ ਘਰੇ ਵਾਲੇ। ਥੈਂਕ ਯੂ ਵੈਰੀ ਮੱਚ। ਕੈਰਮ ਬੋਰਡ ਤਾਂ ਨਹੀਂ ਖੇਲ ਪਾਏ ਇਹ ਕਹਿੰਦੇ ਜੀ ਮਰਦ ਖੇਡਦੇ ਖਤਰਿਆਂ ਨਾਲ ਹੁਣ ਇੱਕ ਐਡੀ ਕੁ ਖਤਰਨਾਕ ਗੇਮ ਮੈਂ ਤੁਹਾਨੂੰ ਦੇਣੀ ਆ ਕਿ ਤੁਸੀਂ ਖੇਡਣੀ ਆ ਉਹ ਗੇਮ ਹੈਗੀ ਆ ਜੀ ਸਾਡੀ ਕੁਸਰ ਮੁਸਰ ਆਪਾਂ ਕਰਨੀ ਆ ਕੁਸਰ ਮੁਸਰ। ਅੱਛਾ ਐਲੋ ਫੜੋ ਹੈੱਡਫੋਨ ਇਹ ਕੀ ਫੋਨ ਤੇ ਕਾਲ ਕਰਨੀ ਨਹੀਂ ਇਹ ਮੈਂ ਜੀ ਗਾਣਾ ਲਾ ਦੇਣਾ ਉੱਚੀ ਆਵਾਜ਼ ਦੇ ਵਿੱਚ
ਠੀਕ ਹੈ ਫੁੱਲ ਵੋਲਿਊਮ ਦੇ ਵਿੱਚ ਮੈਂ ਕੁਝ ਬੋਲੂੰਗੀ ਤੁਸੀਂ ਲਿਪ ਸਿੰਕ ਤੋਂ ਬੁੱਝਣਾ ਆ ਕਿ ਮੈਂ ਕੀ ਬੋਲ ਰਹੀ ਹਾਂ ਅੱਛਾ ਕੋਈ ਗਜ਼ਲ ਗੁਜ਼ਲ ਮੈਂ ਐਕਚੁਅਲੀ ਥੋੜਾ ਲਾਈਟ 뮤직 ਸੁਣਨਾ ਪਸੰਦ ਕਰਦਾ ਹਾਂ ਕੋਈ ਅੱਛੀ ਸੀ ਗਜ਼ਲ ਲਗਾਏ ਪਲੀਜ਼ ਬਿਲਕੁਲ ਹਮ ਆਪਕੋ ਗਜ਼ਲ ਸੁਣਾਤੇ ਹੈ ਲਗਾ ਦੇ ਹਾਂ ਜੀ ਹਾਂ ਜੀ ਕਾਲਜ ਵਾਲੇ ਤੁਹਾਨੂੰ ਸੁਣਦਾ ਤਾਂ ਨਹੀਂ ਪਿਆ ਕਾਲਜ ਵਾਲੇ GT ਰੋਡ ਨੂੰ ਭੁੱਲ ਜਾਈ ਨਾ ਕਾਲਜ ਵਾਲੇ GT ਰੋਡ ਨੂੰ ਭੁੱਲ ਜਾਈ ਨਾ ਭੁੱਲ ਜਾਈ ਨਾ ਹਾਂ ਕਾਲਜ ਵਾਲੇ GT ਚੰਡੀਗੜ੍ਹ ਵਾਲੀ ਹੈ ਕਾਲਜ ਵਾਲੇ ਹੋਸਟਲ ਹਾਂ ਕਾਲਜ ਯਾਰਨ ਮੁੱਲੇ ਹੋਸਟਲ ਕਾਲਜ ਕਾਲਜ ਵਾਲੀ ਹਾਂ GT ਰੋਡ GT ਰੋਡ ਤੋਂ ਹਾਂ ਭੁੱਲ ਜਾਈ ਨਾ ਹਾਂ ਸ਼ੁਕਰ ਆ ਇੱਕ ਪੁੱਛ ਲਿਆ ਓ ਸ਼ੁਕਰ ਆ ਇਹ ਤਾਂ ਖੇੜਾ ਛੁੱਟਿਆ ਨਹੀਂ ਇੱਕ ਹੈਗਾ ਲਿਓ ਰੁਕੋ ਹੈਗਾ ਹਜੇ ਹਾਂ ਨਾ 4G ਹਾਂ ਨਾ ਵਾਈਫਾਈ ਨਾ ਵਾਈਫਾਈ ਨਾ 4G ਨਾ 4G ਹਾਂ ਓਨਲੀ ਸ਼ੈਰੀ ਬਾਈ ਸ਼ੈਰੀ ਬਾਈ ਤੇ ਜਾ ਕੇ ਬੁੱਝ ਹੀ ਲਿਆ ਵੀ ਸ਼ੈਰੀ ਬਾਈ ਔਰ ਆਪਣੇ ਗਾਣੇ ਤੁਹਾਨੂੰ ਪਤਾ ਵਿੱਚੋਂ ਤੁਸੀਂ ਸਾਰੇ ਬੁੱਝ ਲਏ ਜਿਹੜੇ ਜਿਹੜੇ ਪੁਆਇੰਟ ਤੇ ਤੁਹਾਡਾ ਗਾਣਾ ਸੀਗਾ ਕੀ ਬਾਤ ਹੈ ਪਰ ਫਿਰ ਵੀ ਦੇਖੋ ਸ਼ੌਂਕਨ ਗਿਫਟ ਤਾਂ ਤੁਹਾਨੂੰ ਦਏਗੀ ਨਾ ਹੁਣ ਤਾਂ ਅਸੀਂ ਤੁਸੀਂ ਜਾ ਕੇ ਇੱਕ ਮਿੰਟ ਹੁਣ ਤੁਸੀਂ ਜਾ ਕੇ ਗੁਲਕੰਦ ਬਣਾਓ ਤੇ ਚਾਹੇ ਗੁੜ ਵਾਲੀ ਚਾਹ ਆ ਤਾਂ ਸੱਚੀ ਗੁੜ ਆਏ ਐਵੇਂ ਜਿਵੇਂ ਸ਼ੈਰੀ ਮਾਨ ਨੂੰ ਵਧੀਆ ਕੋਟ ਪੈਂਟ ਪਾ ਦਿੱਤਾ ਹੋਵੇ ਉਹ ਵੀ ਲਾਲ ਰੰਗ ਦਾ ਥੈਂਕ ਯੂ ਜੀ ਥੈਂਕ ਯੂ ਹੁਣ ਸਾਡੀਆਂ ਗੇਮਸ ਹੋ ਗਈਆਂ ਖਤਮ ਸਾਡੀ ਮੈਰਿਜ ਪੈਲੇਸ ਆ ਰਹੀ ਹੈ ਆਪਣੀ ਫਿਲਮ ਬਾਰੇ ਕੁਝ ਤਾਂ ਦੱਸੋ ਸਾਨੂੰ ਫਿਲਮ ਬਹੁਤ ਵਧੀਆ ਬਣੀ ਹੈ ਬਹੁਤ ਹੀ ਕਲਰਫੁਲ ਫਿਲਮ ਹੈ ਤੇ ਮੇਰਾ ਖਿਆਲ ਹੈ ਸਾਰਿਆਂ ਨੂੰ ਪਸੰਦ ਆਊਗੀ ਚਲੋ ਠੀਕ ਆ ਪਰ ਹੁਣ ਕੀ ਹੋ ਗਿਆ ਮੇਰਾ ਬਹੁਤ ਮੂਡ ਖਰਾਬ ਆ ਪਤਾ ਤੁਹਾਨੂੰ ਕੀ ਹੋ ਗਿਆ ਪਤਾ ਹੁਣ ਤੱਕ ਸ਼ੌਂਕਨ ਦੇ ਸੁਪਨੇ ਵਿੱਚ ਜਿੰਨੇ ਜਣੇ ਵੀ ਆਏ ਆ ਨਾ ਸਾਰੇ ਮੈਨੂੰ ਲਾਰਾ ਲਾ ਕੇ ਗਏ ਤੈਨੂੰ ਅਸੀਂ ਹੀਰੋਇਨ ਬਣਾਵਾਂਗੇ ਹੀਰੋਇਨ ਬਣਾਵਾਂਗੇ ਸਾਰਿਆਂ ਨੂੰ ਪਤਾ ਕਿਸੇ ਨੇ ਅੱਜ ਤੱਕ ਮੈਨੂੰ ਹੀਰੋਇਨ ਨਹੀਂ ਬਣਾਇਆ ਮੈਂ ਨਾ ਅੱਜ ਤੇਰਾ ਇਹ ਪੰਗਾ ਹੀ ਮੁਕਾ ਦੇਣਾ ਕਿੱਦਾਂ ਮੈਰਿਜ ਪੈਲੇਸ ਚ ਲਾਉਂਗੇ ਮੈਨੂੰ ਨਹੀਂ ਮੈਰਿਜ ਪੈਲੇਸ ਦਾ ਹੁਣ ਕੰਪਲੀਟਡ ਹੀ ਹੈ ਆਲਮੋਸਟ ਚਲੋ ਨਵੀਂ ਚ ਲਾਉਂ ਦੂੰਗੇ ਫਿਰ ਪੰਗਾ ਮੈਂ ਤੇਰੇ ਸੁਪਨਿਆਂ ਦਾ ਹੀ ਮੁਕਾ ਦੇਣਾ ਵੀ ਤੈਨੂੰ ਕੋਈ ਲਾਰਾ ਹੀ ਨਾ ਲਾਵੇ ਹਾਏ ਕੀ ਕਰਨ ਲੱਗਿਆ ਤੁਸੀਂ ਹੁਣ ਨਵਾਂ ਸੀਜ਼ਨ ਸਟਾਰਟ ਹੋ ਰਿਹਾ ਸ਼ੌਂਕਨ ਫਿਲਮਾਂ ਦੀ ਦਾ ਤੇ ਉਹ ਜਿਹੜਾ ਸੀਜ਼ਨ ਹੈ ਨਾ ਬਹੁਤ ਹੀ ਹਟ ਕੇ ਹੋਊਗਾ ਬਹੁਤ ਹੀ ਡਿਫਰੈਂਟ ਹੋਊਗਾ ਅੱਛਾ ਜਿਹੜਾ ਤੁਸੀਂ ਸਰਪ੍ਰਾਈਜ਼ ਕਰ ਰਹੇ ਸੀ ਉਹ ਤੁਸੀਂ ਇਹ ਸਰਪ੍ਰਾਈਜ਼ ਦੇਣਾ ਸੀ ਮੈਨੂੰ ਬਿਲਕੁਲ ਇਹੀ ਸਰਪ੍ਰਾਈਜ਼ ਹੈ ਆਹਾ ਸ਼ੌਂਕਨ ਫਿਲਮਾਂ ਦੀ ਸੀਜ਼ਨ 1 ਖਤਮ ਹੋ ਰਿਹਾ ਗ੍ਰੈਂਡ ਫਿਨਾਲੇ ਅਸੀਂ ਸ਼ੈਰੀ ਜੀ ਨਾਲ ਕੀਤਾ ਤੇ ਸੀਜ਼ਨ 2 ਜਲਦ ਸ਼ੁਰੂ ਹੋਵੇਗਾ ਉਹ ਅਸੀਂ ਤੁਹਾਨੂੰ ਦੱਸ ਦਾਂਗੇ ਥੈਂਕ ਯੂ ਸੋ ਮਚ ਸ਼ੈਰੀ ਜੀ ਤੁਸੀਂ ਮੇਰੇ ਸੁਪਨੇ 'ਚ ਆਏ ਤੇ ਵੈਸੇ ਹੁਣ ਚਲੋ ਇਹ ਮੈਂ ਕਹਿ ਸਕਦੀ ਮੇਰਾ ਅਖੀਰਲਾ ਸੁਪਨਾ ਆ ਮੈਨੂੰ ਬੜਾ ਅਜੀਬ ਜਿਹਾ ਲੱਗ ਰਿਹਾ ਲਾਰੇ ਵੀ ਵਧੀਆ ਲੱਗਦੇ ਕਦੇ ਕਦੇ ਸੱਜਣਾ ਦੇ ਚਲੋ ਆ ਇੱਕ ਮੇਰੇ ਵੱਲੋਂ ਹਾਏ ਦੇਖ ਲਓ ਗੁਲਾਬ ਮਿਲ ਹੀ ਗਿਆ ਮੈਨੂੰ ਵੀ ਅੱਜ ਜਦੋਂ ਮੈਨੂੰ ਮਿਲ ਸਕਦਾ ਤੁਹਾਨੂੰ ਤਾਂ ਮਿਲ ਹੀ ਸਕਦਾ ਹੋਰ ਤਾਂ ਨਹੀਂ ਕੋਈ ਸਰਪ੍ਰਾਈਜ਼ ਰੱਖਿਆ ਤੁਸੀਂ ਮੇਰੇ ਲਈ ਕੇਕ ਕੂਕ ਮੰਗਾਈਏ ਤੁਹਾਡੇ ਵਾਸਤੇ ਸਪੈਸ਼ਲੀ ਤੁਹਾਡੇ ਵਾਸਤੇ ਮੰਗਾਇਆ ਹੈ ਹਾਈ ਮੰਗਾਓ ਜਲਦੀ ਲਿਆਓ ਵੀ ਕੇਕ ਲਿਆਓ ਛੇਤੀ ਹਾਏ ਹਾਏ ਥੈਂਕ ਯੂ ਲੈ ਚੌਂਕਣੇ ਤੇਰੇ ਵਾਸਤੇ ਵਧੀਆ ਸਪੈਸ਼ਲ ਕੇਕ ਮੰਗਾਇਆ ਨਹੀਂ ਆਪਾਂ ਫਿਰ ਦੋਨੋਂ ਜਣੇ ਇਕੱਠੇ ਮਾਰ ਫੂਕ ਤੇ ਕਰੀਏ ਆਪਾਂ ਇਹਦਾ ਆਗਾਜ਼ ਚਲੋ ਜੀ ਮੇਰੇ ਐਪੀਸੋਡ ਨੂੰ ਇੰਨਾ ਵਧੀਆ ਬਣਾਉਣ ਦੇ ਲਈ ਥੈਂਕ ਯੂ ਸੋ ਮੱਚ ਕੇਕ ਬਹੁਤ ਸਵਾਦ ਆ ਸ਼ੈਰੀਮਾਨ ਜੀ ਨੇ ਮੇਰੇ ਨਾਲ ਕਟਵਾਇਆ ਉਹ ਹੋਰ ਵੀ ਸਵਾਦ ਹੋ ਗਿਆ ਸੀਜ਼ਨ 2 ਚ ਆਪਾਂ ਮਿਲਾਂਗੇ ਹੁਣ ਜਲਦੀ ਸੀਜ਼ਨ 1 ਹੋ ਗਿਆ ਖਤਮ ਮੈਨੂੰ ਥੋੜਾ ਥੋੜਾ ਨਾ ਅਜੀਬ ਜਿਹਾ ਵੀ ਲੱਗਦਾ ਨਾ ਅਸੀਂ ਜਦੋਂ ਛੋਟੇ ਹੁੰਦੇ ਸੀ ਨਾ ਜਦੋਂ ਪਤਾ ਹੁੰਦਾ ਸੀ ਵੀ ਕੋਈ ਹੋਰ ਨਾ ਖਾ ਜਾਏ ਕਰਕੇ ਨਾ ਕਹਿ ਮੈਂ ਹੁਣ ਨਹੀਂ ਕਰੂੰਗਾ ਹੁਣ ਚੰਗਾ ਨਹੀਂ ਲੱਗਦਾ ਜੀ ਤਾਂ ਕਰ ਰਿਹਾ ਸੀ ਪਰ ਚਲੋ ਬਹੁਤ ਵਧੀਆ ਲੱਗਿਆ ਬਹੁਤ ਮੇਰੇ ਵੱਲੋਂ ਬੈਸਟ ਵਿਸ਼ਿਸ ਆਉਣ ਵਾਲੇ ਸੀਜ਼ਨ ਵਾਸਤੇ ਅਤੇ ਇਸ ਸੀਜ਼ਨ ਨੂੰ ਤੁਸੀਂ ਜਿੰਨਾ ਪਿਆਰ ਦਿੱਤਾ ਉਹਦੇ ਲਈ ਵੀ ਬਹੁਤ ਬਹੁਤ ਥੈਂਕ ਯੂ ਤੁਹਾਡਾ ਸਾਰਿਆਂ ਦਾ ਅਤੇ ਸ਼ੌਂਕਣ ਹੁਣ ਆ ਰਹੀ ਹੈ ਨੈਕਸਟ ਸੀਜ਼ਨ ਲੈ ਕੇ ਬਹੁਤ ਜਲਦੀ ਯੈਸ ਥੈਂਕ ਯੂ ਸੋ ਮੱਚ ਸ਼ੈਰੀ ਜੀ ਤੁਸੀਂ ਮੇਰੇ ਸੁਪਨੇ 'ਚ ਆਏ ਅਤੇ ਮੇਰੇ ਸੁਪਨੇ ਨੂੰ ਇੰਨਾ ਵਧੀਆ ਬਣਾਇਆ ਮੇਰੇ ਲਈ ਕੇਕ ਵੀ ਲੈ ਕੇ ਆਏ ਅਤੇ ਸੀਜ਼ਨ 2 'ਚ ਮਿਲਦੇ ਹਾਂ ਫਿਰ ਆਪਾਂ ਲਵ ਯੂ ਲਵ ਯੂ ਤੁਸੀਂ ਸਾਰਿਆਂ ਨੇ ਇੰਨਾ ਪਿਆਰ ਦਿੱਤਾ ਸ਼ੌਂਕਣ ਨੂੰ ਸੀਜ਼ਨ 1 ਦੇ ਵਿੱਚ 2 'ਚ ਵੀ ਓਨਾ ਹੀ ਪਿਆਰ ਦੇਣਾ
ਹੋਰ ਜ਼ਿਆਦਾ ਤੁਹਾਡੇ ਵਧੀਆ ਵਧੀਆ ਸੈਲੀਬ੍ਰਿਟੀਜ਼ ਆਪਾਂ ਫੈਨਸ ਨੂੰ ਸਾਰਿਆਂ ਨੂੰ ਤੁਹਾਨੂੰ ਮਿਲਾਉਂਦੇ ਰਵਾਂਗੇ। ਥੈਂਕ ਯੂ ਸੋ ਮਚ ਤੇ ਫਿਰ ਹੈਸ਼ਟੈਗ ਸ਼ੰਕਰ ਨੂੰ ਦੇ ਇਜਾਜ਼ਤ, ਸਤਿ ਸ਼੍ਰੀ ਅਕਾਲ।